नमस्कार, तुसी वेख रहे हो पंजाब टीवी प्राइम। भारत पाकिस्तान समझौते तहत पाकी जेलों विच सजावां पूरियां कर चुके भारतीय कैदी रिहा किए गए हैं। हाल ही विच रिहा किए गए तीन कैदियों विचों एक सरहदी जिला गुरदासपुर के ब्लाक कलानौर अधीन आउंदे पिंड कमालपुर का नौजवान हरजिंदर सिंह भी है, जो शराब के नशे विच सरहदी इलाके विच मछलियां फड़दा होया गलती नाल पाकिस्तान वाले पासे चला गया अते पाकिस्तान दे सीमा रेंजरां वल्लों फड़िया गया। भावें हरजिंदर सिंह पाकिस्तान दी जेल तो रिहा हो के वापस परत आया है, पर उसके चेहरे दी उदासी तो पाकिस्तान दी जेल दा खौफ अजे भी नज़र आ रहा है। गलबात दौरान हरजिंदर सिंह ने दसिया कि पाकिस्तान दी लाहौर जेल जिथों ओ रिहा होया है उत्थे हजे भी 15 भारतीय कैदी सन, जो कि अपना मानसिक संतुलन गवा बैठे सन। हरजिंदर सिंह ने दसिया उसदे परिवार ने सरकार तो अपील की कि इन्हां पाकिस्तान विच बंद भारतीयों नूं रिहा करवाउण लई सरकार नूं कुछ करना चाहिंदा है। हरजिंदर सिंह ने दसिया कि वह 2020 दे मई महीने नशे की हालत विच गलती नाल पाकिस्तान दे सरहद विच चला गया सी अते इस दौरान उसनू पाकिस्तानी रेंजरां वल्लों फड़ लिया गया। उस वल्लों कई दिन पुछ पड़ताल अते मार कुट करन तो बाद पाकिस्तान दी सियालकोट दी गोरा जेल दे तहखाने विच उसनू सुट दिता गया, जिथे 2 महीने जिस्मानी अते मानसिक तौर ते तसीहे दिते गए। हरजिंदर सिंह ने दसिया कि उसनू लगातार दिन रात 10 तो 12 घंटे खड़ा भी रखा जाता सी। 2 महीने हनेरी कोठरी विच बंद रहन तो बाद उसनू सूरज वेखना नसीब होया। हरजिंदर सिंह ने दसिया कि लाहौर जेल विच बंद कई भारतीय नौजवान अपना दिमागी संतुलन गवा बैठे सन। वह भारत सरकार अते परमात्मा दा धन्नवाद करते सन जिन्हां ने उन्हां नूं नरक भरी जिंदगी चो बाहर कढ़ के अपने परिवार नाल मिलाया है। उसने दसिया कि उस दीयां सारियां उम्मीदां खत्म हो चुकियां सन, इसलिए जदों उसने जेल के कर्मचारी नूं सवेरे रिहा होण दी खबर दित्ती तां उसनूं इस गल ते यकीन नहीं होया। उत्थे ही हरजिंदर सिंह दी माता कुलविंदर कौर अते दादी ने दसिया कि हरजिंदर सिंह 3 साल 1 महीने बाद घर वापस परतिया है। हुण परमात्मा ने उन्हां नूं उन्हां दा पुत्तर घर भेज दिता है। उन्हां दीयां सारियां आसां पूरियां कर दित्तियां सन। उन्हां ने इसलिए सरकार दा धन्नवाद कीता है अते अपील कीती है कि पाकिस्तान दीयां जेलां विच बंद दूजे भारतीय नौजवानां नूं भी उत्थों रिहा करन लई सरकार नूं कोशिशां करनियां चाहीदियां सन। मेरा नाम हरजिंदर सिंह। ਹਰਜਿੰਦਰ ਸਿੰਘ ਜੀ, ਤੁਸੀਂ ਪਾਕਿਸਤਾਨ ਨੂੰ ਕਿਹੜੇ ਪਿੰਡ ਰਾਹੀਂ ਤੁਸੀਂ ਕੀ ਕਰਨ ਗਏ ਸੀ, ਕਿੱਦਾਂ ਫੜੇ ਗਏ? ਮੈਂ ਮੱਛੀਆਂ ਫੜਦਾ ਪਿਆ, ਗਲਤੀ ਨਾਲ ਬਾਰਡਰ ਕ੍ਰਾਸ ਕਰ ਗਿਆ। ਕਿੱਥੋਂ ਦੀ ਗਈ ਕੀਤਾ ਕ੍ਰਾਸ? ਪਿੰਡ ਕੰਮੜੀ ਸੰਨ ਨਾਲ ਦੇ ਸੰਨ ਹਸਨਪੁਰ ਪਿੰਡ ਹਸਨਪੁਰ ਤੋਂ। ਤੇ ਕੀ ਸਮਾਂ ਜਦੋਂ ਤੁਸੀਂ ਹਸਨਪੁਰ ਗਏ ਸੀਗੇ ਮੱਛੀ ਫੜਨ ਵਾਸਤੇ? ਸ਼ਾਮ ਦਾ ਸਮਾਂ ਤੇ ਬਾਰਡਰ ਸਮਾਂ ਕਿੰਨਾ ਸਮਾਂ ਹੈ? ਸ਼ਾਮ ਦਾ ਟਾਈਮ ਹੈ। ਤੇ ਫਿਰ ਉਧਰ ਤੁਹਾਨੂੰ ਕਿੰਨੇ ਫੜਿਆ? ਉਧਰ ਮੈਨੂੰ ਉਧਰ ਰੇਂਜਰ ਨੇ ਫੜ ਲਏ। गोरा जेल छोड़ता है, उस तो बाद मैनूं जेल च छोड़ता उन्होंने। ਸਿਆਲਕੋਟ ਜੇਲ ਚ ਗਿਆ ਮੈਂ, ਪੁੱਛ ਗਿੱਛ ਉਹਨਾਂ ਨੇ ਜਾਰੀ ਕਰਕੇ ਫਿਰ ਸਿਆਲਕੋਟ ਜੇਲ ਚ ਸੁੱਟ ਦਿੱਤਾ। ਜੇਲ ਚ ਕੋਈ ਤਸੀਹੇ ਵੀ ਕਿਹੜੇ ਜਾਂਦੇ? ਕਿਹੜੇ ਕਿਹੜੇ ਜੇਲ ਚ ਖੜਿਆ ਤੁਹਾਨੂੰ ਹੁਣ ਤੱਕ? ਮੈਂ 4 ਜਗ੍ਹਾ ਤੇ ਰਹਿ ਗਿਆ, 4 ਜਗ੍ਹਾ ਤੇ ਟੁੱਟ ਟੁੱਟ। ਕਿਹੜੀ ਕਿਹੜੀ? ਪਹਿਲਾਂ ਮੈਨੂੰ ਉਹਨਾਂ ਨੇ ਆਪਣੀ ਫੌਜ ਕੋਲ ਰੱਖਿਆ, ਫੌਜ ਤੋਂ ਬਾਅਦ ਮੈਨੂੰ ਗੋਰਾ ਜੇਲ ਸੁੱਟ ਛੱਡਿਆ, ਉਸ ਤੋਂ ਬਾਅਦ ਮੈਨੂੰ ਇੱਧਰ ਸਿਆਲਕੋਟ ਰੱਖਿਆ, ਸਿਆਲਕੋਟ ਤੋਂ ਬਾਅਦ ਮੈਨੂੰ ਫਿਰ ਲਾਹੌਰ ਕੋਲ ਲਗਭਗ ਜੇਲ ਚ ਸੁੱਟਿਆ। ਕਿਸ ਤਰ੍ਹਾਂ ਦੀ ਪੁੱਛਗਿੱਛ ਕੀਤੀ ਗਈ? ਪੁੱਛਗਿੱਛ ਉਹਨਾਂ ਨੇ ਪੂਰੀ ਆਪਣੀ ਮੈਨੂੰ ਪੁੱਛਗਿੱਛ ਕਰਦੇ ਰਹੇ, ਕਿੱਦਾਂ ਆਇਆ, ਕੈਸੇ ਕਿੱਦਾਂ ਆਇਆ। ਮੈਂ ਗਲਤੀ ਨਾਲ ਮੈਂ ਬਾਰਡਰ ਕ੍ਰਾਸ ਕਰ ਗਿਆ, ਦਾਰੂ ਪੀਤੀ, ਮੱਛੀਆਂ ਪੜ੍ਹਦਾ ਪਿਆ ਹਾਂ ਮੈਂ, ਅਤੇ ਮੈਨੂੰ ਮਾਫ਼ ਕੀਤਾ ਜਾਏ। ਟਾਰਚਰ ਵੀ ਕੀਤਾ? ਟਾਰਚਰ ਕੀਤਾ ਜੀ, ਥੋੜ੍ਹਾ ਜਿਹਾ ਮਾਰਿਆ, 4-5 ਦਿਨ ਮੈਨੂੰ ਮਾਰਿਆ ਜੀ। ਫਿਰ ਦਿਨੇ ਖਿਲਾਰ ਛੱਡਦੇ ਜੀ, ਰਾਤ ਨੂੰ ਵੀ ਖਿਲਾਰ ਛੱਡਦੇ, ਖਲੋਤੇ ਰਹਿਣਾ। ਕੀ ਕਹਿੰਦੇ ਸੀ? ਬਸ ਉਹ ਕਹਿੰਦੇ 10 ਜੋ ਸੱਚ ਹੈਗਾ, ਮੈਂ 10-10 ਕੇ ਪਾਗਲ ਹੋ ਗਿਆ ਉਹਨਾਂ ਨੂੰ, ਮੈਂ ਗਲਤੀ ਨਾਲ ਬਾਰਡਰ ਕ੍ਰਾਸ ਕਰ ਗਿਆ, ਮੈਨੂੰ ਮਾਫ਼ ਕਰ ਦਿਓ। ਫਿਰ
फिर कुछ नहीं, मैं दस दस के पागल हो गया। मैं खिलार छना दिन भी रात भी बस। फिर उन्होंने मैं पुछ गिछ करके फिर मैं सियालकोट जेल च सुटता। केस भी चलिया कोई? हाँ जी केस चलिया। सजा हुई? सजा हुई। फाइन भी पाया उन्होंने? फाइन भी पाया जी। कितना फाइन पाया? 10,000 जुर्माना किया। उस तो बाद जो पता लग गया कि रिहा होने लग गया, कि पता लग गया तो की मन चाया उदो? वो एक दिन शाम ने मैं दस के गया कि सुबह जाना है तो यकीन नहीं होता कि झूठ मारदा पिया है, कि मैं नहीं तू झूठ मारदा पिया है। वह जो फिर सुबह दस के गया कि सही जाना तैयार हो जाओ, फिर यकीन आया मन में कि सही कह दिया है। कौन आया दसन वास्ते? उत्थे जेल च ही जो ड्यूटी करता है उत्थे मुलाजम। ਕਿੰਨੇ ਕੁ ਮੁੰਡੇ ਜਿਹੜੇ ਹੋਰ ਬੰਦ ਹੋਣਗੇ ਆਪਣੇ ਇੰਡੀਆ ਦੇ? ਇੰਡੀਆ ਦੇ ਉੱਥੇ 2-3 ਜੇਲ੍ਹਾਂ ਨੇ, ਇੱਧਰ ਕੋਟਲਾ ਕਪਾਲ ਅਤੇ ਜਿੱਥੋਂ ਮੈਂ ਆਇਆ ਇੱਕ ਕਰਾਚੀ ਹੈ, ਇੱਕ ਆਪਣੇ ਭਿੰਡੀ ਜੇਲ੍ਹ ਹੈ, ਉੱਥੇ ਵੀ ਹੈਗੇ ਸਾਡੇ ਇੰਡੀਅਨ ਕੈਦੀ। ਅੱਛਾ ਹਾਂਜੀ। ਕਿੰਨੇ ਕੁ ਬੰਦੇ ਮੈਂਟਲੀ ਅਪਸੈਟ ਹੋ ਚੁੱਕੇ ਨੇ ਮਾਰ ਦੇ ਨਾਲ? ਇਹ 15-12 ਹੋਸਪਿਟਲ ਨੇ, 4 ਉੱਥੇ ਨੇ ਅੰਦਰ ਜਿਹੜਾ ਦੱਸਦੇ ਨੇ ਬਾਰ ਬਾਰ ਅਸੀਂ ਰਾਜਸਥਾਨ ਦਾ ਰਹਿਣ ਵਾਲਾ, ਕੋਈ ਯੂਪੀ ਦਾ ਰਹਿਣ ਵਾਲਾ, ਕੋਈ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ, ਉਹ ਸਾਰੇ ਦੱਸਦੇ ਨੇ ਕਿ ਅਸੀਂ ਇੱਥੋਂ ਇੱਥੋਂ ਦਾ ਰਹਿਣ ਵਾਲੇ ਹਾਂ। ਬਾਅਦ ਜੀ ਉੱਥੇ ਚੱਕਰ ਚੁੱਕਰ ਲਾਏ ਜਾਂਦੇ ਆ, ਦਿਮਾਗ ਤੋਂ ਥੋੜ੍ਹਾ ਜਿਹਾ ਹਿੱਲ ਗਏ ਨੇ। ਮਹਿਲਾਵਾਂ ਵੀ ਹੈਗੀਆਂ ਨੇ? ਉਹ ਮਹਿਲਾਵਾਂ ਵੀ 2 ਮਹਿਲਾਵਾਂ ਉਹ ਦਿਮਾਗੋਂ ਐਬਸੈਂਟ ਨੇ। ਮੈਂ ਮਿਹਰਬਾਨੀ ਕਰਨਾ ਹੈ ਸਰਕਾਰ ਦੇ ਅੱਗੇ, ਉਹਨਾਂ ਹੱਥ ਜੋੜ ਕੇ ਕਿ ਉਹਨਾਂ ਦੇ ਬਾਰੇ ਕੁਝ ਸੋਚਿਆ ਜਾਏ ਉਹਨਾਂ ਦਾ, ਅਤੇ ਉਹਨਾਂ ਨੂੰ ਉੱਥੋਂ ਰਿਹਾਅ ਕਰਾਇਆ ਜਾਏ। ਸਾਨੂੰ ਇਤਨੇ ਪੁੱਛ ਗਏ ਕੀ ਕਰਦੇ ਹਾਂ, ਫਿਰ ਆਖਰ ਕੇ ਉੱਥੇ ਟਾਣੇ ਗਏ ਕਲਨੌਰ, ਉੱਥੇ ਪੁੱਛਿਆ, ਉਹਨਾਂ ਆਖਿਆ ਵੀ ਇੰਨੇ ਦਿਨ ਹੋ ਗਏ ਤੁਹਾਨੂੰ, ਮੁੰਡਾ ਤੁਹਾਡੇ ਗਏ ਤੁਹਾਨੂੰ ਪਤਾ ਹੀ ਨਹੀਂ। ਕਹਿੰਦੇ ਵੀ ਅਸੀਂ ਤਾਂ ਆਖੇ ਵੀ ਤਿੰਨ ਤੁਰਨ ਗਿਆ, ਹੁਣ ਸਾਨੂੰ ਕੀ ਪਤਾ ਵੀ ਕਿੱਥੇ ਗਿਆ ਅਤੇ ਕਿੱਥੇ ਨਹੀਂ। ਇਤਨਾ ਹੀ ਕਰਦੇ ਹਾਂ ਕਰਦੇ ਹਾਂ, ਫਿਰ ਟਾਈਮ ਲੰਘਦਾ ਗਿਆ ਫਿਰ ਇਤਨਾ ਹੀ ਬੰਦੇ ਆਏ ਪੁਲਿਸ ਦੇ 2, ਉਹ ਕਹਿਣ ਲੱਗੇ ਵੀ ਮੁੰਡਾ ਤੇ ਤੁਹਾਡਾ ਫੜਿਆ ਵਾ ਪਾਕਿਸਤਾਨ 'ਚ ਚਲੇ ਗਿਆ। ਯਕੀਨ ਆ ਗਿਆ ਵੀ ਪਾਕਿਸਤਾਨ 'ਚ ਚਲ ਗਿਆ ਵਾ। ਮੈਂ ਕਿੱਦਾਂ ਦਾ ਮਹਿਸੂਸ ਹੋਇਆ ਉਦੋਂ ਤੁਹਾਨੂੰ? ਇਹ ਵੀ ਹੋਇਆ ਵੀ ਕੀ ਕਿਤਨਾ ਚਲ ਗਿਆ, ਆਖਣ ਲੱਗੇ ਵੀ ਕੀ ਪਤਾ ਕਿਤਨਾ ਚੱਲ ਗਿਆ। ਸਾਡੇ ਪਿੰਡ ਦੇ ਇੱਥੋਂ ਦੇ ਮੁੰਡੇ ਨੇ ਥਾਣੇਦਾਰ ਵਾ ਗੁਰਦਾਸਪੁਰ, ਉਹ ਆਇਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿ ਕਿਤਨਾ, ਮੈਂ ਹੈਪੀ ਹਾਰਟ ਆ ਕਿਤਨਾ ਗਿਆ ਦੇ ਮਿੰਟ, ਕਹਿੰਦਾ ਚਾਚੀ ਥਾਈ ਮਿੰਟ ਦੀ ਲੱਗੀ ਹੋਈ ਆ, ਹੈਪੀ ਖਰੇ ਕਿੱਥੋਂ ਦੀ ਲੰਘ ਗਿਆ ਪਤਾ ਨਹੀਂ ਸਾਨੂੰ ਲੱਗਾ। ਅਤੇ ਹੁਣ ਕਿੱਦਾਂ ਪਤਾ ਲੱਗਾ ਵੀ ਵਾਪਸ ਆ ਰਿਹਾ? ਕਿਹਨੇ ਦੱਸਿਆ ਤੁਹਾਨੂੰ ਆ ਕੇ? ਹੁਣ ਕੀ ਪਤਾ ਲੱਗ ਗਿਆ ਹੋਏਗਾ ਪਤਾ, ਗੁਰਦਾਸਪੁਰ ਵੀ ਤਾਂ ਪੁਲਿਸ ਗਈ ਸੀ ਲੈਣ ਇਹਨੂੰ, ਅਤੇ ਲੱਗ ਹੀ ਗਿਆ ਹੋਏਗਾ ਪਤਾ। ਹੁਣ ਖੁਸ਼ ਹੋ ਵਾਪਸ ਆ ਗਿਆ ਮੁੰਡਾ? ਹਾਂ ਹਾਂ ਖੁਸ਼ ਬਹੁਤ, ਮਹਾਰਾਸ਼ਟਰ ਅੰਦਰ ਉੱਤੇ ਰੱਖਿਆ ਸੱਚੇ ਪਾਤਸ਼ਾਹ ਮੇਰੇ ਬੱਚੇ ਦੀ, ਬਹੁਤ ਖੁਸ਼। 2.5 ਸਾਲ ਕਿਸ ਤਰ੍ਹਾਂ ਚੱਲ ਗਿਆ ਪਾਕਿਸਤਾਨ? ਇੱਦਾਂ ਹੀ ਚੱਲ ਗਿਆ, ਮੱਛੀਆਂ ਫੜਨ, ਇੱਦਾਂ ਹੀ ਛੋਟਾ ਸੀ, ਪਤਾ ਨਹੀਂ ਕੁਝ, ਇੱਦਾਂ ਚੱਲ ਚੁੱਲ ਗਿਆ। ਫਿਰ ਜੇ ਤੁਹਾਨੂੰ ਪਤਾ ਲੱਗਾ ਵੀ ਪਾਕਿਸਤਾਨ ਫੜਿਆ ਗਿਆ ਤਾਂ ਕੀ ਹੋਇਆ ਮਨ 'ਚ? ਇੱਦਾਂ ਪਰੇਸ਼ਾਨੀ ਹੋਈ ਮਨ ਨੂੰ, ਮਨ ਪਰੇਸ਼ਾਨ ਹੋਇਆ ਤਾਂ ਇੱਦਾਂ ਹੀ, ਮਤਲਬ ਟੈਨਸ਼ਨ ਜੀ ਜਿੱਦਾਂ ਹੋ ਜਾਂਦੀ ਇੱਦਾਂ ਹੁੰਦੀ ਟੈਨਸ਼ਨ ਜੀ। ਲੱਭਣ ਦੀ ਕੋਸ਼ਿਸ਼ ਕੀਤੀ? ਬੜੀ ਪਰੇਸ਼ਾਨੀ ਲੱਭਣ, ਕਹਿੰਦੇ ਆ ਵੀ ਆ ਜਾਏ ਆਪਣੇ ਘਰ ਆ ਜਾਏ, ਪਰ ਕਿੱਥੇ ਆਏ, ਆਏ ਕਿੱਥੇ, ਆਉਂਦਾ ਕਿੱਥੇ। ਹੁਣ ਕਿੱਦਾਂ ਪਤਾ ਲੱਗਾ ਵੀ ਵਾਪਸ ਆ ਰਿਹਾ ਹੈ? ਹੁਣ ਇੱਦਾਂ ਹੀ ਆਏ, ਇੱਦਾਂ ਹੀ ਦੱਸਿਆ ਵੀ ਤੁਹਾਡਾ ਵੀ ਆਉਣ ਵਾ ਮੁੰਡਾ, ਤੁਹਾਡਾ ਆਉਣ ਆਏ ਵੀ ਮੁੰਡਾ ਤੁਹਾਡਾ ਆਉਣ ਵਾ ਆਏ ਆਇਆ ਵਾ। ਕਿੰਨੀ ਖੁਸ਼ੀ ਹੋਈ? ਖੁਸ਼ੀ ਬੜੀ ਹੋਈ, ਖੁਸ਼ੀ ਸਾਨੂੰ। ਕੀ ਕਹਿਣਾ ਚਾਹੋ ਸਰਕਾਰ ਨੂੰ? ਬੜੀ ਮਿਹਰਬਾਨੀ ਸਰਕਾਰ ਦੀ ਆ, ਵੀ ਸਰਕਾਰ ਦੀ ਇੰਨੀ ਮਿਹਰਬਾਨੀ ਵੀ ਮੇਰਾ ਪੁੱਤ ਵਾਪਸ ਘਰ ਆ ਗਿਆ ਵਾ। ਜਿੱਦਾਂ ਦੇ ਹੋਰ ਵੀ ਆ ਜਿਹੜੇ ਗਏ ਉਹ ਵੀ ਇੱਦਾਂ ਹੀ ਆਪਣੇ ਘਰ ਵੀ ਆਉਣ, ਆਪਣੇ ਘਰ ਆਉਣ ਅਤੇ ਆਪਣੇ ਪਰਿਵਾਰ ਵਿੱਚ ਖੁਸ਼। ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਤੁਹਾਡੇ ਆਪਣੇ ਸ਼ਹਿਰ ਨੰਗਲ ਦੇ ਵਿੱਚ ਅਮੋਲ ਕਾਲੀਆ ਪਾਰਕ ਦੇ ਲਾਗੇ ਆਰ ਕੇ ਹਸਪਤਾਲ ਦੇ ਵਿੱਚ 24 ਘੰਟੇ ਮਾਹਿਰ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਸਿਹਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ।
जिस दे विच मेडिसिन ओपीडी गायनी ओपीडी बेओलाद जोड़ियां दे लई शर्तिया इलाज नॉर्मल अते सिजेरियन डिलीवरी अते हर तरह के ऑपरेशन दूरबीन के माध्यम नाल कीते जांदे हन। इस दे नाल ही सारे तरह के हेल्थ कार्ड भी इत्थे चलदे हन। सब तो वड्डी गल किसी भी तरह के ऑपरेशन अते दाखले दे लई 0% इंटरस्ट रेट उत्ते लोन भी उपलब्ध करवाया जाता है। 24 घंटे की सुविधा के नाल हस्पताल दे विच फार्मेसी अते लैबोरेटरी भी मौजूद हैं।